ਡੈਡੀਕੇਸ਼ਨ, ਆਪਣਾ ਆਪ ਵਾਰ ਦੇਣਾ। ਕਿਸ ਤਰ੍ਹਾਂ ਦਾ ਵਾਰਨਾ? ਵਾਰਨੇ ਦੇ ਵਿੱਚ ਸਾਡੇ ਕੋਲ ਮਿਸਾਲਾਂ ਹੈ। ਵਾਰਨਾ ਹੁੰਦਾ, ਵਾਰਨਾ ਕੀ ਹੈ? ਤੁਹਾਡੇ ਕੋਲ ਹੈ ਕੀ ਚੀਜ਼? ਕੀ ਚੀਜ਼ ਹੈ ਤੁਹਾਡੇ ਕੋਲ? ਤੁਹਾਡੀ ਆਪਣੀ ਕੋਈ ਚੀਜ਼ ਨਹੀਂ, ਸਭ ਉਸ ਦੀ ਹੈ। ਤੁਹਾਡੀ ਆਤਮਾ ਵੀ ਉਹਦੀ ਹੈ, ਬਾਕੀ ਸਰੀਰ ਵੀ ਉਹਦਾ ਹੈ ਤੇ ਮਨ ਵੀ ਉਹਦਾ ਹੈ। ਫਿਰ ਹੈ ਕੀ ਚੀਜ਼? ਸਿਰਫ ਇਹਦੇ ਤੇ ਮਾੜੀ ਜੀ ਉਹ ਬਲਬ ਜਿਹਾ ਚੜਿਆ, ਬਲਬ ਜਿਹਾ ਹੋਂਦਾ। ਅਗਰ ਤੁਸੀਂ ਅਰਪਣ ਕਰ ਸਕਦੇ ਹੋ, ਕੀ ਅਰਪਣ ਹੋ ਹੀ ਹੈ ਨਾ, ਹੋ ਹੀ ਅਰਪਣ ਕਰ ਸਕਦੇ, ਬਾਕੀ ਤਾਂ ਹੈ ਅੱਗੇ ਉਹਦੀ ਹੈ। ਸ਼ਰਨ ਜਾਣਾ ਮਾਨੇ ਆਪਣੇ ਹਾਂ ਨੂੰ ਅਰਪਣ ਕਰ ਦੇਣਾ। ਹਾਂ ਕਿਵੇਂ ਅਰਪਣ ਹੁੰਦੀ ਆ ਦੇਖ ਲਓ ਵੀ। ਹਾਂ ਅਰਪਣ ਕਰਨ ਦੀ ਗੁਰੂ ਸਾਹਿਬ ਨੇ ਸਵੇਰੇ ਕਹਿਣਾ ਭਾਈ ਇੱਥੇ ਥੜਾ ਬਣਾ ਦੇ, ਸ਼ਾਮ ਨੂੰ ਬੈਠਿਆ ਕਰਾਂਗੇ, ਸ਼ਾਮ ਨੂੰ ਕੰਮ ਕੇ ਆਉਣਾ। ਕਹਿੰਦੇ ਭਾਈ ਨਹੀਂ ਠੀਕ ਹੈ, ਢਾ ਦੇ। ਸਵੇਰੇ ਜਾਂ ਅਗਲੇ ਦਿਨ ਜਾਣ ਲੱਗੇ ਨੇ ਫਿਰ ਕਹਿ ਦੇਣਾ ਭਾਈ ਥੜਾ ਬਣਾਈ, ਫਿਰ ਸ਼ਾਮ ਨੂੰ ਕਹਿ ਦੇਣਾ ਢਾ ਦੇ। ਠਾਈ ਗਏ ਸਾਡੇ ਵਰਗੇ ਸਿਆਣੇ। ਇਹ ਤੇਰਾ ਮਗਜ਼ ਖਰਾਬ ਹੋਇਆ ਤਾਂ ਰੋਜ਼ ਬਣਾਉਣਾ, ਰੋਜ਼ ਢਾਉਣਾ। ਕਹਿੰਦੇ ਜੀ ਗੁਰੂ ਸਾਹਿਬ ਨੇ ਕਿਹਾ, ਕਹਿੰਦਾ ਗੁਰੂ ਸਾਹਿਬ ਦੀ ਵੀ ਮੱਤ ਟੁੱਟੀ ਹੋਈ ਹੈ, ਦੇਖਣਾ ਰੋਜ਼ ਬਣਾ ਲਿਆ, ਰੋਜ਼ ਢਾ ਲਿਆ। ਕਹਿੰਦੇ ਤੂੰ ਜਿਵੇਂ ਉਹ ਕਹਿੰਦਾ, ਕਹਿੰਦੇ ਮੇਰੀ ਤਾਂ ਸਮਝ ਨਹੀਂ ਆਉਂਦੀ, ਮੈਂ ਤਾਂ ਇੱਕੋ ਹੁਕਮ ਉਹ ਕਹਿੰਦੇ ਢਾ ਦਿੱਤਾ, ਬਣਾ ਦਿੱਤਾ। ਮੈਨੂੰ ਹੋਰ ਆਪਣੀ ਮੱਤ ਹੈ ਨੀ, ਮੱਤ ਤਾਂ ਕਿੱਥੋਂ ਨਿਕਲਣੀ ਹੋਂ ਚੋਂ, ਤੇ ਹੋਈ ਜਦੋਂ ਨਾ ਹੋਈ ਤਾਂ ਮੱਤ ਕਿੱਥੋਂ ਆਵੇ। ਕਹਿਤਾ ਬਣਾ ਦੇ, ਬਣਾ ਲਿਆ ਤੇ ਕਹਿ ਉਹ ਤਾਂ ਮੁਰਦਾ ਹੋ ਗਿਆ। ਹੁਣ ਤਾਂ ਪੁੱਛਣ ਦੀ ਵੀ ਹੈ ਨਹੀਂ ਹੈ ਕਿ ਕਿਹਾ ਜੇ ਬਣਾ, ਉਹ ਤਾਂ ਫਿਰ ਸਿਆਣ ਪਾ ਜੂ। ਜੇ ਇੰਸਟਰਕਸ਼ਨ ਹੋਵੇ ਉੱਧਰ ਦੇਖੋ, ਜੇ ਗੁਰੂ ਸਿਆਣਾ ਉਹ ਜੇ ਇੱਕ ਵਾਰੀ ਦੋ ਵਾਰੀ ਨਹੀਂ ਠੀਕ ਬਣਿਆ ਤਾਂ ਗੁਰੂ ਨੇ ਆਪੇ ਦੱਸ ਦੇਣਾ ਵੀ ਭਾਈ ਇਹ ਉਹਨੇ ਇਹੋ ਜਿਹਾ ਬਣਾ। ਉਹ ਜਿਹੜਾ ਨਹੀਂ ਦੱਸਦਾ ਉਹਦੇ ਚ ਭੇਤ ਹੈ, ਉਹ ਤਾਂ ਸਿਰਫ ਦੇਖਦਾ ਸੀ ਮਰਿਆ ਕਿ ਜੇ ਜਿਉਂਦਾ। ਉਹ ਦੇਖਦਾ ਸੀ ਮਰ ਗਿਆ ਕਿ ਇਸ ਤਰ੍ਹਾਂ ਦਾ ਮਰਨਾ ਨੂੰ ਕਹਿੰਦੇ ਸ਼ਰਨ ਆਉਣਾ। ਕੰਪਲੀਟ ਐਂਡ ਅਟਰ ਡੈਡੀਕੇਸ਼ਨ, ਡਿਨੰਸੀਏਸ਼ਨ, ਇਹ ਸ਼ਰਨ ਆਉਣਾ। ਇਸ ਤਰ੍ਹਾਂ ਸਾਨ ਘੋੜ ਕੇ ਰੱਬ ਨਾਲ ਵੀ ਬੜੀਆਂ ਸਿਆਣਪਾਂ ਘੋੜ। ਹੁਣ ਮੈਂ ਸਿਆਣਪ ਛੱਡਦਿਆਂ ਮੈਂ ਆਪਣਾ ਆਪ ਅਰਪਣ ਕਰਦਿਆਂ ਆਪਾਂ ਗਲਤ ਨਹੀਂ, ਬਸ ਨਹੀਂ ਆਪਣਾ ਆਪ ਅਰਪਣ ਕਰ ਸਕਦੇ। ਉਹ ਅਰਪਣ ਕਰਨਾ ਹੀ ਹਉਮੈ। ਜਿਹੜਾ ਤੁਸੀਂ ਆਪ ਕਰ ਸਕਦੇ ਹੋ ਤਾਂ ਉਹ ਵਾਪਸ ਵੀ ਲੈ ਸਕਦੇ। ਤਾਂ ਵਾਪਸ ਵੀ ਲੈ ਸਕਦੇ। ਗੱਲ ਤਾਂ ਉਹ ਹੈ ਕਿ ਜਿਹੜਾ ਅਗਲਾ ਇਹਦੀ ਚੀਜ਼ ਉਹ ਆਪੇ ਸਾਂਭ ਲਵੇ, ਉਹ ਆਪੇ ਸਾਂਭ ਲਵੇ। ਚੀਜ਼ ਤਾਂ ਉਸੇ ਦੀ ਹੈ, ਆਪੇ ਸਾਂਭ ਲਵੇ। ਉਹ ਤਾਂ ਗੱਲ ਹੋਈ ਨਾ। ਜਿਹਨੂੰ ਮੈਂ ਅੱਜ ਅਰਪਣ ਕਰਦਾ ਹਾਂ, ਉਹ ਕੱਲ ਨੂੰ ਮੇਰੀ ਸਿਆਣਪ ਦਿਮਾਗ ਤੇ ਆ ਗਈ। ਤੇਰੇ ਵਰਗੇ ਨੇ ਉਹ ਮੈਨੂੰ ਸਿਆਣਪ ਦੇ ਦਿੱਤੀ ਤੇ ਮੈਂ ਸੁਣ ਬਈ, ਉਹ ਖਜੂਰ ਤੇ ਕੋਈ ਚੜ ਗਿਆ, ਲਾਲਚ ਨਾ ਵੀ ਉਹ ਤੇ ਖਜੂਰਾਂ ਖਾਵਾਂਗੇ ਮਿੱਠੀ ਮਿੱਠੀ। ਉੱਤੋਂ ਜੋ ਖਾ ਕੇ ਹੇਠਾਂ ਨੂੰ ਝਾਕਿਆ ਤਾਂ ਉੱਥੇ ਕਹਿੰਦਾ ਡਰ ਲੱਗੇ। ਉਹ ਤਾਂ ਐਡੀ ਦੂਰ ਜੇ ਡਿੱਗ ਪਿਆ, ਮੈਂ ਜੇ ਡਿੱਗ ਪਿਆ। ਉਹ ਤਾਂ ਲੱਗਾ ਤੇ ਆਉਣ। ਮੈਂ 100 ਰੁਪਏ ਪੇਟਾ ਕਰਕੇ ਜੇ ਮੈਂ ਰਾਜੀ ਖੁਸ਼ੀ ਹੇਠਾਂ ਉਤਰ ਗਿਆ। ਜੋ ਅੱਧ ਚ ਆ ਗਿਆ ਕਹਿੰਦਾ ਫਿਰ ਰੱਬ ਨੇ ਉਹਨੂੰ ਕਿਹੜਾ ਲਾਲਚ ਹੈ, 50 ਬਸ ਦੀ। ਉਦੋਂ ਹੇਠਾਂ ਉੱਤੇ ਕਿ 10 ਬਸ ਹੈ। ਰੱਬ ਨੂੰ ਰੱਬ ਦੇ ਘਰ ਕੀ ਘੱਟ ਹੈ, ਉਹ ਤਾਂ ਆਪ ਖਜ਼ਾਨੇ ਦਾ ਮਾਲਕ ਹੈ। ਹੇਠਾਂ ਉਤਰਿਆ, ਜੇ ਵਿੱਚੋਂ ਆਨਾ ਨਿਕਲਿਆ ਉਹੀ ਉੱਥੇ ਮੱਥਾ ਟੇਕ ਦਿੱਤਾ। ਕਹਿੰਦਾ ਰੱਬ ਦਾ ਸਾਰਾ ਖਜ਼ਾਨਾ ਉਹਦਾ। ਚਲੋ